जस पंजाबी देख रहे सारे दर्शकों को दीपक धीमान दी प्यार भरी सत श्री अकाल। तो लो आप फिर अज हाजिर हो गए हैं ओमनी मॉर्गेज और ओमनी रियल्टी रियल स्टेट दिया कुछ अपडेट्स और सवालों का पलंदा लैके बहुत सारिया कुछ ईमेल्स भी है या कुछ क्वेश्चन साढ़े को सैलरफोन के उत्ते भी आया है आप सारे जवाब जानेंगे। और अज जी सा चर्चा हैगी है ये हरमन सिंह जी एक तो वह जुड़नगे उन्होंने नाल कुणाल शर्मा जी जुड़नगे। सो आप उन्होंने स्वागत करते हैं तो फिर आप सिलसिला तुम्हें वैसे मैं दस देव कि आप पिछली बार भी गल शुरू उतों ही की सी जी हाँ 101 एवन्यू का ना ही हो गया पंजाब एवन्यू। चलो खैर रिचमंड हिल के जो बंदे वो भी जानते हैं और पिछले हफ्ते तक बहुत सारे सवाल जोड़े है कैलीफोर्निया कैलीफोर्निया तो इतने बुशार हो गई सी सवालों की। तो अज आप इतने लोकल जोड़े क्वेश्चन आंसर मैंने पता थोड़े है कि किसी ने घर पुराना छड़ के नवा घर लैना है वो किस तरीके नवे घर मिलते नहीं पे बहुत सारे इदा सवाल है जेडे आप क्वेश्चन उन्होंने करा आप पहले स्वागत करते हैं हरमन सिंह जी का और कुणाल शर्मा जी का बहुत बहुत निघा स्वागत है जी। सत श्रीकाल होर सुनाओ फिर हरमन जी की हाल चाल है की हाल कल तो देखो हड़े आ गया एदा तो पहला तो उही हाल देख लो कि पानी ओ पानी हो गया राती हाल बड़ा माड़ा है जी नीयां क्वींस विच खास करके साडे एरिया च साडा एरिया बच गया हाल सुन ऑफिस है जी मगर काफी एरिया अफेक्टेड होए ने काफी साडे मेरे दो क्लाइंट्स मन कॉल भी आई ग्लोबल वार्मिंग करके जो जो नहीं होना चाहिए हो रहा है हरिकेन ज्यादा आ रहे हैं स्ट्रोम ज्यादा आ रहे हैं नेचुरल कैलामिटी मदर नेचर कहते हैं ज्यादा काफी लोगों के घर के नुकसान हुए हैं गड्डिया नुकसान हुए हैं काफी ट्रैफिक जाम रहे हैं जी वेदर हम क्लियर हो गया वेदर ठीक है अच्छा है बट इट वॉज सैड वट हैपन साड़ी मार्केट जी है जिम्मे हाउसिंग मार्केट अभी गल करते हैं साड़ी मार्केट इज वेरी मच बिजी सब तो बहुत बिजी चल रही है मैं हरमन जी यही गल कर लगा सी कि मार्केट बिजी भी बहुत हैगी और जिन्होंने आप कहने हॉट हॉट गर्म आ मार्केट पूरी पर जेडे अपने कहने मतलब आ कि इंट्रस्ट रेट आ वो स्टिल थले आदा की कारण ये है देखो एक है रेट इंटरेस्ट रेट बहुत लोग ने पिछले ऑलमोस्ट डेढ़ पौने दो साल से इस करके मार्केट बहुत गर्म है क्योंकि पेमेंट बड़ी घट पा ने जो कोई पेमेंट सू कॉल करता है कि मेरी पेमेंट कितनी बनेगी पेमेंट सुन के उन्होंने इनकरेजमेंट होती है कि अगर पेमेंट की घट है तो अभी कर ले लीए जी जब इंटरेस्ट रेट साढ़े चार पौने पांच साढ़े एवरेज चलते रहने पिछले 25-30 साल तो जब तो मैं काम कर रहा मॉर्गेज का जी तो फर्स्ट टाइम होया कि रेट जो 3% तो घट है तो 3% घट जो रेट है पेमेंट जिनी घट बनेगी पेमेंट लॉक होगी 30 ईयर अफोर्डेबिलिटी बढ़ गई है बजट लोगों के बढ़ गए हैं कि लोगों ने कहा अभी घर ले सकते हैं क्योंकि पेमेंट घट है तो रीजन है इंटरेस्ट रेट लो होता क्योंकि गवर्नमेंट बड़ी स्मार्ट गवर्नमेंट है देखा भी सारे पास सारा कोविड करके काफी बिजनेस बंद हो गए क्योंकि हम इकॉनमी बूस्ट देना नंबर वन जो सैक्टर होता है वह हाउसिंग सैक्टर जो इकॉनमी बूस्ट करता तो उन्होंने मार्केट इंटरेस्ट रेट लो करके हाउसिंग बूस्ट करता हाउसिंग मार्केट बहुत सिस्टम हॉट हॉट आएगी है जिम्मे क्या होने तो करके इकॉनमी जी कि कोविड करके काफी कंट्रिया की इकॉनमी कलैप्स हो गई साढ़े अमेरिकन इकॉनमी इज ग्रोइंग वेरी फैसट जी क्योंकि है कि हाउसिंग मार्केट इज वेरी वैल परफॉर्मिंग कर लोग बाय कर रहे हैं लोग बेच रहे हैं करके इन्होंने इंटरेस्ट रेट लो रखे ने कि जिद मार्केट चलती रहे कि कोविड का इंपैक्ट ना हो गवर्नमेंट के उत्ते या कंट्री के उत्ते जिम्मे कंट्रीज होया कुणाल जी थोड़ा निघा स्वागत आप पहले ही कर लिया है आ शर्मा जी मैं ये पहला जरूरी जानना चाहूँगा वैसे अभी पहले प्रोग्रामों के बीच भी आए हैं पर एक बार कहते हो कि रिव्यू कर लिए जिदा हूँ पहला कि 2019 तो पहला कुछ मार्केट होंगी सी कोविड आ गया हूँ दोबारा तो आप शुरुआत की हैगी ओमनी रियल्टी ओमनी मॉर्गेज कदों ज्वाइन की कितनी देर होगी थोड़ा हरमन सिंह जी के नाल गल कर काम करदे नूं 7 साल जी 7 साल हो गए ओके ओके फिर स्टार्टिंग तो आज भी है ओ दैट्स वेरी गुड दैट्स वेरी गुड मोरे मेरे को ना कुछ एक क्वेश्चन है गया थोड़े लिए भी है गया और हरमन भाजी लिए भी है गया एक ना मेरे को क्वेश्चन आया है गया कि कोई लड़की हैगी है कि वह कहती कि आई वर्क इन अ ब्यूटी सलून एंड गैट टिप इनकम कैन वी यूज दैट
इनकम टू क्वालिफाई। हाँ जी, अगर थोड़ा कोई टिप्स मिलती है, जिम्मे अभी रेस्टोरेंट वाले काफ़ी लोन करते हैं, रेस्टोरेंट जो वेटर्स होंगे वगैरह के काफ़ी ईसी लोन करते हैं जी, वो सू टिप्स मिलती हैं, ओवर टाइम मिलती हैं, बोनस मिलता है, जो मिलता है अगर वो थोड़ा टिप्स या टिप्स जो मिल रही हैं पिछले साल दो साल तो लगातार मिल रही हैं, असं उस टिप्स की इनकम यूज करके क्वालीफाई कर सकते लोन वास्ते। सू मिलती हैं दो चार महीने तो मिल रही हैं, पहले नहीं मिलती अभी तो थोड़ा डिफिकल्ट होंगे, ये डिपेंड करता है कि टिप्स कितने टाइम तो मिल रही हैं। अगर सैलून का काम करते हो तो मोस्ट अगली अगर तुम चार पांच साल तो काम कर रहे हो तो सैलून का बिजनेस टिप्स हमेशा नाल दे नाल मिलती हैं, राइट, तो प्रीटी श्योर कि तुम तुम टिप्स मिल रही है काफी टाइम लॉन्ग टाइम तो असि टिप्स की इनकम यूज करके असि क्वालीफाई कर सकते जी। जी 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 एक जरा क्वेश्चन ये नाल ही होर है, क्योंकि मेरे को क्वेश्चन है, क्योंकि आप क्वेश्चन के जो आंसर आ वह भी जरूरी आप दे लीए पहला सारे नूं। कुणाल जी के वट टाइप ऑफ हाउस इज यू सैल एंड कैन यू हैल्प सम वन विद न्यू कंस्ट्रक्शन इन योर एरिया। हाँ जी एब्सोल्यूटली जी, असं स्पैशलाइज करते हैं जी न्यू हाइट पार्क के, ओके, सब तो अच्छी गिनी जाती है लॉन्गलैंड कहते हैं हैरक स्कूल डिस्ट्रिक्ट, ओके, ठीक है जी। एक मार्केट के नवा कार उठे जो लेना ब्रांड न्यू कलोनियल लाइक पंजाब है 100 का, वो एवरेज चल रही है 1.3-1.4 की एवरेज चल रही है जी, पर वो पुराना कार लैके जो उन्हें बिल्ड किया जाए नवा वो 2.5-3 लाख डॉलर सस्ता पै जाता है जी, तो कस्टमर को बड़ा फायदा हो जाता है। नवा कार इन्ना बड़ा लैन लो, आप बनवा लो अपनी चॉइस का, असं ई टू जी सारी चीज के उपर हैल्प करते हैं, पुराना कार लभन च कंस्ट्रक्शन करा च और सैल करना है तो सैल कर सकते हो, जो प्रॉफिट लिए अपने रैली लेना अपने रैली ले सकते हो, ओके। बेसिकली हाइट पार्क एरिया जो काफी पॉपुलर एरिया है, स्कूल डिस्ट्रिक्ट जिम्मे बोलिया हैरी स्कूल डिस्ट्रिक्ट वन ऑफ द बेस्ट स्कूल डिस्ट्रिक्ट है, सू बड़ी नहीं सू हैरी स्कूल डिस्ट्रिक्ट जो नियरस्ट टू द सिटी है, राइट, क्योंकि स्कूल डिस्ट्रिक्ट है कई में तुम अगे चले जाओ वो दूर पैदा ने सिटी तो, न्यू हाइट पार्क इज वेरी क्लोजेस्ट सिटी जी न्यूयॉर्क सिटी तो एंड द बेस्ट स्कूल डिस्ट्रिक्ट, इस करके काफी डिमांड उस एरिया कुणाल रहा भी न्यू हाइट पार्क है ਇਹ ਉਸ ਏਰੀਆ ਚ ਰਹਿੰਦਾ ਵੈ, ਇਸ ਕਰਕੇ ਉਸ ਕਹਿੰਦੇ ਨੇ ਉਸ ਮੁਹੱਲੇ ਦੀ ਗਲੀਆਂ ਗਲੀਆਂ ਦਾ ਪਤਾ ਹੋਵੇ ਜੀ ਜੀ, ਚਾਹੀਦਾ ਹੋਵੇ ਕਿ ਜਿਵੇਂ ਘਰ ਤੁਹਾਨੂੰ ਨਹੀਂ ਮਿਲ ਰਿਹਾ ਆਪਣੀ ਮਰਜ਼ੀ ਦਾ, ਤੇ ਕਾਫੀ ਘਰ ਵੇਚੇ ਨੇ ਜਿਹੜੇ ਘਰ ਲੈ ਕੇ ਤੁਹਾਨੂੰ ਛੋਟਾ ਘਰ ਲੈ ਲਓ ਉਹਨੂੰ ਤੋੜ ਕੇ ਨਵਾਂ ਬਣਾ ਲਓ, ਪੂਰਾ ਕਾਫੀ ਰਨ ਆਨ ਕਰਦਾ ਹੈ, ਕਿਤੇ ਦਿਨ ਕੰਮ ਕਰੋਗੇ ਤਾਂ ਪਤਾ ਲੱਗੇਗਾ, ਇਹ ਮਤਲਬ ਆਊਟ ਆਫ ਦਾ ਆਪਣੇ ਰੀਚ ਤੋਂ ਬਾਹਰ ਜਾ ਕੇ ਵੀ ਜਿਹੜਾ ਜਿਹੜਾ ਇਹਦਾ ਕੰਮ ਨਹੀਂ ਉਹ ਵੀ ਕਰਦਾ ਵੇ, ਹੈਲਪ ਕਰਨਾ ਸੀ ਕਮਿਊਨਿਟੀ ਦੀ ਕਿ ਲੋਕਾਂ ਨੂੰ ਘਰ ਲੈ ਕੇ ਦੇਣਾ, ਘਰ ਨੂੰ ਛੋਟੇ ਘਰ ਨੂੰ ਲੈ ਕੇ ਪਲਾਨ ਅਪਰੂਵ ਕਰਾਉਣੇ, ਕੰਟਰੈਕਟਰ ਮਿਲਣਾ, ਮੀਟਿੰਗਾਂ ਕਰਨੀਆਂ, ਹੁਣ ਫਿਰ ਕਰਾਉਣਾ ਮਾਰਕੀਟ ਚ ਪਾਉਣਾ, ਅਗਰ ਵੇਚਣਾ ਹੈ ਅਗਰ ਨਹੀਂ ਤੇ ਅਗਰ ਰੱਖਣਾ ਚਾਹੁੰਦੇ ਰੱਖ ਸਕਦੇ ਹੋ, ਬਟ ਇਜ਼ ਵੈਰੀ ਪਾਪੂਲਰ, ਤੇ ਤੁਹਾਨੂੰ ਨਿਊ ਹਾਈਟ ਪਾਰਕ ਏਰੀਆ ਅਗਰ ਤੁਹਾਨੂੰ ਘਰ ਚਾਹੀਦਾ ਤੇ ਕਾਲ ਕੁਣਾਲ ਸ਼ਰਮ। ਹਰਮਨ ਜੀ ਇੱਕ ਨਾ ਆਪਾਂ ਪਿਛਲੀ ਵਾਰੀ ਕੁਸ਼ਚਨ ਇਹ ਡਿਸਕਸ ਕੀਤਾ ਸੀਗਾ ਤਾਂ ਮੇਰੇ ਕੋਲ ਫਿਰ ਕੁਸ਼ਚਨ ਦੁਆਰਾ ਆਇਆ ਹੈਗਾ ਆ ਕਿ ਜਿਹੜੇ ਬੰਦੇ ਨੇ ਘਰ ਲੈਣਾ ਆ ਪਰ ਉਹਦਾ ਕ੍ਰੈਡਿਟ ਸਕੋਰ ਇੰਨਾ ਵਧੀਆ ਨਹੀਂ ਹੈਗਾ, ਕਿੰਨੀ ਕੁ ਇਨਕਮ ਹੋਵੇ ਜਾਂ ਫਿਰ ਉਹਦੇ ਨਾਲ ਕੋ ਸਾਈਨਰ ਵੀ ਜਿਹੜਾ ਉਹ ਸਾਈਨ ਕਰ ਸਕਦਾ ਹੈਗਾ ਆ, ਇਹ ਸਾਨੂੰ ਸਵਾਲ ਭੇਜਿਆ ਹੈਗਾ, ਇਹਦਾ ਕੀ ਜਵਾਬ ਦੇਣਾ ਚਾਹੋਗੇ ਤੁਸੀਂ? ਦੇਖੋ ਅਗਰ ਤੁਹਾਡਾ ਸਕੋਰ ਘੱਟ ਹੈਗਾ ਵੇ ਤਾਂ ਉਹ ਡਿਪੈਂਡ ਕਰਦਾ ਹੈ ਕਿੰਨਾ ਘੱਟ ਹੈ, ਸਾਡੇ ਕੋਲ ਪ੍ਰੋਗਰਾਮ ਹੈਗੇ ਨੇ ਜਿਹਦੇ 'ਚ ਅਸੀਂ 580 ਸਕੋਰ ਰਹਿੰਦੇ ਹਾਂ ਜਿਹੜਾ ਲੋਐਸਟ ਸਕੋਰ ਮੰਨਿਆ ਜਾਂਦਾ, ਯੂ ਨੋ ਕਿ ਸਕੋਰ ਨੂੰ ਕਾਫੀ ਮੰਨਿਆ 580 ਮੀਨਸ ਨਾਟ ਏ ਗੁੱਡ ਸਕੋਰ, ਤੇ 580 ਸਕੋਰ ਤੇ ਲੋਨ ਕਰਦੇ ਹਾਂ ਤੇ ਡਿਪੈਂਡ ਕਰਦਾ ਤੁਹਾਡਾ ਸਕੋਰ ਕਿੰਨਾ ਲੋ ਹੈ, ਅਗਰ ਸਕੋਰ ਤੁਹਾਡਾ 580 ਹੈ ਜਾਂ 570 ਹੈ, ਅਗਰ ਸਾਨੂੰ 580 ਚਾਹੀਦਾ 590 ਚਾਹੀਦਾ ਅਸੀਂ 10-15 ਪੁਆਇੰਟ ਸਾਡੇ ਕੋਲ ਸਰਵਿਸ ਹੈਗੀ ਉਹ ਵਧਾ ਦਿੰਦੀ ਹੈ, ਅਗਰ ਤੁਸੀਂ ਤੁਹਾਡਾ ਸਕੋਰ ਵੀ ਘੱਟ ਹੈ ਤੁਹਾਡੀ ਇਨਕਮ ਵੀ ਘੱਟ ਹੈ ਔਰ ਤੁਸੀਂ ਉਹਨੂੰ ਕੋਸ ਐਂਡ ਐਡ ਕਰਨਾ ਚਾਹੁੰਦੇ ਹੋ, ਕੋਸ ਐਂਡ ਆਲਵੇਜ਼ ਅਲਾਊਡ ਹੁੰਦਾ ਵੇ ਕਿ ਅਗਰ ਤੁਸੀਂ ਕਰ ਲਿਆ ਤੁਹਾਡੀ ਇਨਕਮ ਲੈ ਸੇ 30-40 ਹਜ਼ਾਰ ਜਾਂ 10 ਹਜ਼ਾਰ ਚ ਨਹੀਂ ਹੈਗੀ ਜੀ, ਤੁਹਾਡਾ ਕੋਸ ਐਂਡ ਤੁਹਾਡਾ ਕੋਈ ਬ੍ਰਦਰ ਸਿਸਟਰ ਕੋਈ ਵੀ ਹੈਗਾ ਉਹਦੀ ਇਨਕਮ ਜਿਵੇਂ ਅਸੀਂ ਕੁਐਸਚਨ ਸਾਨੂੰ ਪਹਿਲਾਂ ਆਇਆ ਹੋਇਆ ਕਿ ਉਹਦੇ 'ਚ ਉਹਨਾਂ ਨੇ ਇਨਕਮ ਹੈਗੀ 135,000 ਜੀ, ਅਗਰ ਤੇ ਉਹ ਦੋਨਾਂ ਦੀ ਇਨਕਮ ਮਿਲਾ ਕੇ ਕੋਸਾਈਨਰ ਦੀ ਤੇ ਤੁਹਾਡੀ ਮਿਲਾ ਕੇ ਇਨਕਮ ਤੁਸੀਂ ਕਾਰਵਾਈ ਕਰ ਸਕਦੇ ਜੀ, ਸਕੋਰ ਕਰਨਾ ਸਕੋਰ ਇਜ਼ ਨਾਟ ਅ ਪ੍ਰੋਬਲਮ, ਸਕੋਰ ਅਸੀਂ 580 ਦਾ ਕਰ ਸਾਨੂੰ ਪੈਗਰ ਕਾਲ ਆਉਂਦੀ ਜੀ ਸਾਡਾ ਸਕੋਰ 500 ਹੈਗਾ ਵੇ ਜਾਂ 490 ਹੈਗਾ ਵੇ, ਉਸ ਕੇਸ ਦੇ ਵਿੱਚ ਬੜਾ ਮੁਸ਼ਕਿਲ ਹੋ ਜਾਂਦਾ, ਦੈਟਸ ਅ ਵੈਰੀ ਵੈਰੀ ਲੋ ਸਕੋਰ, ਇਟ ਮੀਨਸ ਕਿ ਤੁਹਾਡਾ ਕੋਈ ਪ੍ਰੋਬਲਮ ਚੱਲ ਰਹੀ ਹੈ, ਕ੍ਰੈਡਿਟ ਨਾਲ ਕੋਈ ਕ੍ਰੈਡਿਟ ਕਾਰਡ ਪੇਮੈਂਟਾਂ ਡਿਲੇ ਨੇ ਜਾਂ ਕੋਈ ਜਜਮੈਂਟ ਹੈ ਕੁਲੈਕਸ਼ਨ ਹੈ ਉਹ ਦੈਟ ਬਿਕਮਸ ਵੈਰੀ ਡਿਫੀਕਲਟ, ਮਗਰ 600 ਦੇ ਨੇੜੇ ਹੈਗੇ ਹੋ 600 ਸਕੋਰ ਦੇ ਨੇੜੇ, ਯੈਸ ਵੀ ਕੈਨ ਹੈਲਪ, ਤੁਹਾਨੂੰ ਅਸੀਂ ਬਿਲਡ ਅਪ ਤੁਹਾਡਾ ਕ੍ਰੈਡਿਟ ਥੋੜਾ ਬਿਲਡ ਅਪ ਵੀ ਕਰਾ ਸਕਦੇ ਹਾਂ, ਤੁਹਾਨੂੰ ਕੋਸ ਐਂਡ ਨਾਲ ਲਿਆ ਤੁਹਾਡੇ ਕੋਲ ਪੈਸੇ ਘੱਟ ਨੇ ਜਾਂ ਇਨਕਮ ਘੱਟ ਹੈ, ਵੀ ਕੈਨ ਵਰਕ ਸਮਥਿੰਗ, ਯੈਸ ਤੁਹਾਨੂੰ ਇੱਕ ਵਾਰ ਸਾਨੂੰ ਕਾਲ ਕਰਨੀ ਪਏਗੀ, ਸਾਡੇ ਆਫਿਸ ਆ ਜਾਓ ਜਾਂ ਸਾਨੂੰ ਫੋਨ ਕਰੋ, ਵਿਲ ਗੋ ਓਵਰ ਦਾ ਹੋਲ ਪ੍ਰੋਸੈਸ ਔਨ ਦਾ ਫੋਨ।
मेरा ख्याल है कि जिन्हों का यह सवाल से उन्होंने बहुत वधिया जवाब मिल गया होएगा ये नाले। और अगर तुहानू कोई भी क्वेश्चन हैगा आ तुसीं जिदा मैनू लिख के भेजा हैगा इहदे तुसीं 516-441-7000 दे उत्ते कॉल कर सकते हैगे आ, जां फिर 718-441-7000 दे उत्ते कॉल कर सकते हैं, यानी कि 718-441-7000। देखो कितनी वधिया गल हैगी, अखीर दे विच तुहानू नंबर भुल ही नहीं सकदे हैगे, 7000-7000। गब्बे भी नंबर नहीं भुल सकते, 441-441। सिर्फ मोरले फर्क वो तो मूजब नहीं चेते होंगे आपां नूं कि जे मान लो लोंगर लाइन के 516 लग गया, जे मान लो रिचमेंट हिल एरिया 718 लग गया। सो कहना मतलब कि नंबर भुलाने वाले नहीं है, अपने को दिल के उत्ते लिख लो, कागज़ लिख के रखो, कई बार कागज़ जेब इधर उधर हो जाता जो भी तुम सोचते कि घर नवा लेना है। जां मान लो शर्मा जी सानूं दस्सिया कि यह तोड़ फोड़ का काम बहुत वधिया कर देंदे हैगे, कि मान लो पुराना घर हैगा उन्हें ढा के तोड़ के एन तुहाडी पसंद दा, तुसीं कहिंदे कि साडी किचन थोड़ी जी इस टाइप की होनी चाहिए आ, जां मान लो बालकोनी इदां दी होनी चाहिए हैगी आ, बैकयार्ड इदां दा होना चाहिए, साडे कोल न्याणे हैगे आ, न्याणे दे खेलण लई जगह बनाउणी, तुहाडी मनपसंद दा घर बना के देणगे। ठीक है कि जिहदे उहदे विच हैगे डिजाइनिंग जिहड़ी हैगी उह पास करवाउणी पैंदी हैगी, पर उह इहनां दी ड्यूटी इहनां ने करवा देणी आ सारी। और जिहड़े घर दे तुसीं हत्थ रखोगे कि आह घर है तुहाडे कोल अपणा ही घर हैगा, तुहाडे मन दे विच है कि जी लो भी उहदा तां एड्डा वड्डा घर हैगा, अपने घर नूं भी तुसीं 2 मंजिला जां 3 मंजिला मगर उह एरिया दे मुताबिक हैगा आ, उहनूं बना सकदे हैगे आ। तां तुसीं कुणाल शर्मा जी नूं कॉल कर लो, अगर कुणाल शर्मा जी ना मिलणगे तां उह हरमन भाजी तां अपने कोल हर वेले रहिंदे हैगे आ, 101 एवन्यू दे उत्ते, जिहनूं आपां कहिंदे पंजाब एवन्यू रिचमेंड हिल एरिया, तां तुहाडा फोन उस वेले चक लेंगे। नंबर तो मैं दस दिते हैगे आ, 516-441-7000, 718-441-7000। ਠੀਕ ਹੈ ਜੀ ਹਰਮਨ ਭਾਅ ਜੀ, ਬਿਲਕੁਲ ਗੱਲ ਸਹੀ ਹੈ ਨਾ ਹਰਮਨ ਭਾਅ ਜੀ। ਆਪਾਂ ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲੈ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਆਪਾਂ ਫਿਰ ਅਗਲੇ ਕੁਐਸਚਨ ਕਰਾਂਗੇ ਅਤੇ ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਦੋਸਤੋ ਤੁਹਾਡਾ ਇੱਕ ਵਾਰ ਫਿਰ ਨਿੱਘਾ ਸਵਾਗਤ ਹੈਗਾ ਆ, ਮੁਫਤ ਐਡਵਾਈਸ ਮਿਲਦੀ ਪਈ ਆ, ਮੁਫਤ ਦੀਆਂ ਗੱਲਾਂ ਹੋ ਰਹੀਆਂ। ਤੁਹਾਨੂੰ ਅਗਰ ਕੋਈ ਵੀ ਜ਼ਰੂਰਤ ਹੈਗੀ ਤੁਸੀਂ ਕਾਲ ਕਰ ਸਕਦੇ ਹੈਗੇ, ਤੁਹਾਨੂੰ ਮੈਂ ਨੰਬਰ ਦੱਸ ਦਿੱਤਾ ਹੈਗਾ 516-441-7000। ਅਤੇ ਆਪਾਂ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ ਹਰਮਨ ਭਾਅ ਜੀ ਔਰ ਸ਼ਰਮਾ ਜੀ, ਤੁਹਾਡਾ ਇੱਕ ਵਾਰ ਫਿਰ ਨਿੱਘਾ ਸਵਾਗਤ ਹੈਗਾ ਆ। ਕੁਣਾਲ ਜੀ, ਇੱਕ ਸਵਾਲ ਜਿਹੜਾ ਹੈਗਾ ਆ ਸਾਡੇ ਕੋਲ ਲਿਖ ਕੇ ਵੀ ਆਇਆ ਹੈਗਾ, ਮੈਂ ਉਹਦਾ ਤੁਹਾਨੂੰ ਚਾਹਾਂਗਾ ਕਿ ਰਿਚਮਨ ਹਿੱਲ ਦੇ ਵਿੱਚ ਕੋਈ ਬੰਦੇ ਰਹਿੰਦੇ ਹੈਗੇ ਆ, ਠੀਕ ਹੈ ਜੀ, ਤਾਂ ਉਹ ਜਿਹੜਾ ਉਹਨਾਂ ਦਾ ਘਰ ਹੈਗਾ ਆ ਰਿਚਮਨ ਹਿੱਲ ਦੇ ਵਿੱਚ, ਉਹਨੂੰ ਵੀ ਵੇਚਣਾ ਨਹੀਂ ਚਾਹੁੰਦੇ ਹੈਗੇ ਆ, ਐਂਡ ਉਹ ਲੌਂਗਾ ਲੈਂਡ ਦੇ ਵਿੱਚ ਮੂਵ ਕਰਨਾ ਚਾਹੁੰਦੇ ਹੈਗੇ ਆ, ਜਿੱਦਾਂ ਮੰਨ ਲਓ ਤੁਸੀਂ ਹਾਈਟ ਪਾਰਕ ਦੀ ਗੱਲ ਕੀਤੀ ਹੈਗੀ ਆ, ਸੋ ਹਾਓ ਦੇ ਫਾਰਵਰਡ ਭਾਅ ਜੀ? ਜਾਂ ਤਾਂ ਇਹਨੂੰ ਵੇਚ ਸਕਦੇ ਹੋ, ਜਾਂ ਤੁਹਾਨੂੰ ਇਹ ਹੈਗਾ ਕਿ ਇਹਨੂੰ ਪ੍ਰੋਪਰਟੀ ਸੇਵ ਕਰਨੀ ਹੈਗੀ ਹੈ ਤੇ ਇਹਨੂੰ ਰੈਂਟ ਤੇ ਅਸੀਂ ਚੜਾ ਦਿੰਦੇ ਹਾਂ, ਉਧਰ ਦੂਸਰਾ ਘਰ ਅਸੀਂ ਦਵਾ ਦਿੰਦੇ ਹਾਂ। ਓਕੇ, ਦੋਨੋਂ ਗੱਲਾਂ ਕਹਿੰਦਾ ਮਤਲਬ ਕਿ ਉਹਨਾਂ ਦੀ ਟੈਨਸ਼ਨ ਖਤਮ ਹੋ ਜਾਏਗੀ, ਰੈਂਟ 'ਤੇ ਵੀ ਤੁਸੀਂ ਚੜਵਾ ਦਿਓਗੇ, ਕਿਉਂਕਿ ਇਹ ਤਾਂ ਹੈ ਨਹੀਂ ਕਿ ਉਹ ਕਹਿੰਦਾ ਮਤਲਬ ਕਿ ਇੱਕ ਬੰਦਾ ਇੱਥੇ ਰਹੀ ਜਾਵੇ ਅਤੇ ਇੱਕ ਲੌਂਗਾ ਲੈਂਡ 'ਚ 45 ਮਿੰਟ ਤੋਂ ਉੱਤੇ ਵੈਸੇ ਜਾਣ ਨੂੰ ਲੱਗ ਜਾਂਦੇ ਰਿਚਮਨ ਹਿੱਲ ਤੋਂ ਉੱਥੇ ਪਹੁੰਚਣ ਦੇ ਲਈ। ਦੈਟਸ ਰੀਅਲੀ ਗੁੱਡ। ਔਰ ਇਹਦੇ ਨਾਲ ਹੀ ਇੱਕ, ਹਾਂਜੀ ਕੀ ਕਹਿਣਾ ਚਾਹੁੰਦੇ ਹਰਮਨ ਭਾਅ ਜੀ, ਕਹਿਣਾ ਚਾਹੁੰਦੇ ਕੁਛ? ਮੈਂ ਉਸ ਕੇਸ ਦੱਸਾਂ ਕਿ ਜੇ ਅਗਰ ਤੁਸੀਂ ਘਰ ਰੱਖਣਾ ਚਾਹੁੰਦੇ ਜਿਹੜਾ ਕੋਈ ਤਾਂ ਘਰ ਹੈ ਜੀ, ਰਿਚਮਨ ਦਾ ਘਰ ਜਿਹੜਾ ਤੁਸੀਂ ਰੱਖਣਾ ਚਾਹੁੰਦੇ ਹੋ, ਤੁਸੀਂ ਲੌਂਗ ਲੈਣਾ ਚਾਹੁੰਦੇ ਹੋ, ਕਈ ਵਾਰ ਕੀ ਹੁੰਦਾ ਜਿਹੜਾ ਤੁਹਾਡਾ ਰਿਚਮਨ ਦਾ ਘਰ ਰਹਿੰਦਾ ਉਹਦੇ ਵਿੱਚ ਰੈਂਟਲ ਇਨਕਮ ਜਿਹੜੀ ਆ ਰਹੀ ਹੈ, ਮੋਰਗੇਜ ਪੇਮੈਂਟ ਥੋੜੀ ਹੈ ਕਿਉਂਕਿ ਅਗਰ ਪੁਰਾਣਾ ਘਰ ਦਿੱਤਾ ਹੋਇਆ ਤੇ ਪੇਮੈਂਟ ਛੋਟੀ ਹੋਏਗੀ ਤੇ ਰੈਂਟ ਕਾਫੀ ਆ ਰਿਹਾ, ਉਹ ਰੈਂਟਲ ਇਨਕਮ ਵੀ ਤਾਂ ਅਸੀਂ ਉਹਨੂੰ ਯੂਜ਼ ਕਰਕੇ ਪਲੱਸ ਯੂਜ਼ ਕਰਕੇ ਤੁਹਾਡੀ ਉੱਚੀ ਇਨਕਮ ਮਿਲਾ ਕੇ ਤਾਂ ਤੁਸੀਂ ਕਰ ਲਓਗੇ ਫੀਸ ਹੀ ਲੈ ਸਕਦੇ ਹੋ ਜੀ। ਇਸ ਕਰਕੇ ਕਈ ਵਾਰ ਹੁੰਦਾ ਕਿ ਤੁਸੀਂ ਪ੍ਰਾਪਰਟੀ ਰੱਖਣਾ ਚਾਹੁੰਦੇ ਹੋ, ਕਈ ਹੁੰਦਾ ਡਰ ਹੁੰਦਾ ਕਿ ਵੀ ਬਰਡਨ ਨਾ ਬਣ ਜਾਵੇ ਸਾਨੂੰ ਮੁਸ਼ਕਿਲ ਨਾ ਹੋਵੇ, ਪਰ ਅਗਰ ਪ੍ਰਾਪਰਟੀ ਰੱਖੀਏ ਪੇਮੈਂਟ ਮੋਰਗੇਜ ਪੇਮੈਂਟ ਘੱਟ ਹੈ, ਰੈਂਟ ਜ਼ਿਆਦਾ ਆ ਰਿਹਾ, ਪ੍ਰਾਪਰਟੀ ਰੱਖੋ ਇਨਵੈਸਟਮੈਂਟ ਪ੍ਰਾਪਰਟੀ ਹੈ, ਕੱਲ੍ਹ ਨੂੰ ਪ੍ਰਾਪਰਟੀ ਬਣ ਜਾਏਗੀ ਸਲੋਲੀ ਸਲੋਲੀ ਪੇ ਅਪ ਹੋ ਜਾਏਗੀ ਤੇ ਉਹਦੀ ਬੇਸ ਤੇ ਤੁਸੀਂ ਦੂਜਾ ਕਰ ਲਓ ਹੋਲਡਿੰਗ ਦੱਸ। ਹਰਮਨ ਭਾਅ ਜੀ, ਇੱਕ ਮੈਨੂੰ ਹੋਰ ਗੱਲ ਦੱਸਿਓ ਕਿ ਤੁਸੀਂ ਵੀ ਦੱਸ ਸਕਦੇ ਹੈਗੇ ਆ ਔਰ ਕੁਣਾਲ ਜੀ ਵੀ ਦੱਸ ਸਕਦੇ ਹੈਗੇ ਆ ਕਿ ਜਦੋਂ ਕੋਈ ਨਵਾਂ ਨਵਾਂ ਬੰਦਾ USA ਵਿੱਚ ਆਉਂਦਾ ਹੈਗਾ ਆ, ਉਹਨੂੰ ਸਾਲ ਖੋ ਗਿਆ ਰਹਿੰਦਿਆਂ ਨੂੰ, ਕਿਉਂਕਿ ਹੁਣ ਤਾਂ ਕੋਵਿਡ ਤੋਂ ਬਾਅਦ ਫਲਾਈਟਾਂ ਵਿੱਚ ਝੱਬੇ ਖੁੱਲ੍ਹ ਜਾਣੀਆਂ ਹੈਗੀਆਂ, ਜਾਂ ਪਹਿਲਾਂ ਵੀ ਜਿਹੜੇ ਕੋਈ ਬੰਦੇ ਮੰਨ ਲਓ ਪਲਾਨਿੰਗ ਕਰਦੇ ਆ, ਕਈਆਂ ਦੇ ਹੁੰਦਾ ਕਿ ਜਦੋਂ ਹੁਣ ਮੈਂ ਆਪਣੀ ਗੱਲ ਕਰਦਾ ਹਾਂ ਕਿ ਮੇਰੇ ਬੇਟਾ ਔਰ ਉਹਦੀ ਵਾਈਫ ਅਸੀਂ ਸੋਚ ਰਹੇ ਕਿ ਉਹ ਇੱਥੇ ਆ ਜਾਣ, ਕਾਫੀ ਦੇਰ ਤੋਂ ਰੁਕੇ ਹੈਗੇ ਆ, ਤਾਂ ਜੇ ਉਹਨਾਂ ਲਈ ਘਰ ਲੈਣਾ ਹੋਊਗਾ ਅਸੀਂ ਇੱਥੇ, ਜਾਂ ਮੰਨ ਲਓ ਕਈ ਬੰਦੇ ਇੱਥੇ ਆ ਕੇ ਪੋਲੀਟੀਕਲ ਸੈਲਮ ਕੇਸ ਕਰ ਦਿੰਦੇ ਹੈਗੇ ਆ, ਠੀਕ ਹੈ ਜੀ, ਤਾਂ ਉਹ USA ਵਿੱਚ ਆਏ ਹੈਗੇ ਆ, ਤਾਂ ਉਹਨਾਂ ਲਈ ਘਰ ਬਾਏ ਕਰਨਾ ਜਾਂ ਕਿੰਨੀ ਕੁ ਦੇਰ ਉਹਨਾਂ ਨੂੰ ਉਹਨਾਂ ਦੀ ਜੋਬ ਹਿਸਟਰੀ ਚਾਹੀਦੀ ਆ ਇਸ ਕੰਮ ਦੇ ਲਈ, ਘਰ ਬਾਏ ਕਰਨ ਦੇ ਲਈ? ਦੇਖੋ, ਅਗਰ ਤੁਹਾਨੂੰ ਇੱਕ ਸਹੂਲਤ ਇੱਥੇ ਆਏ ਹੋਏ ਉਹਦੀ ਬੇਸ 'ਤੇ ਲੋਨ ਤੁਹਾਡਾ ਹੋ ਸਕਦਾ, ਇਸ ਤਰ੍ਹਾਂ ਹੁੰਦਾ ਕਿ ਸਾਨੂੰ 2 ਸਾਲ ਦਾ ਟੋਟਲ ਵਰਕ ਹਿਸਟਰੀ ਕ੍ਰੀਏਟ ਕਰਨੀ ਪੈਂਦੀ ਹੈ ਜੀ, ਕਿ ਤੁਸੀਂ ਇੰਡੀਆ ਤੋਂ ਆਏ ਤਾਂ ਇੰਡੀਆ ਕੀ ਕੰਮ ਕਰਦੇ ਸੀ, ਅਗਰ ਇੰਡੀਆ ਕੋਲ ਜੋਬ ਕਰਦੇ ਸੀ ਤੇ ਅਗਰ ਉੱਥੇ ਜਾ ਇੰਡੀਆ ਦੀ ਜਿਹੜੀ ਜੋਬ ਉਹਦੀ ਇਨਫੋਰਮੇਸ਼ਨ ਸਾਨੂੰ ਦੇ ਦਿਓ ਕਿ ਬਈ ਮੈਂ ਇਸ ਕੰਪਨੀ ਜੋਬ ਕੀਤੀ ਹੈ ਤੇ ਅਸੀਂ ਉਸ ਕੰਪਨੀ ਦੀ ਉਹ ਈਮੇਲ ਤੇ ਇੱਕ ਈਮੇਲ ਭੇਜਦੇ ਹਾਂ ਉਹਨਾਂ ਨੂੰ ਕਿ ਸਾਨੂੰ ਈਮੇਲ ਵਾਪਸ ਕਨਫਰਮ ਕਰ ਦੇਣ ਕਿ ਇਹਨਾਂ ਨੇ ਉੱਥੇ ਕੰਮ ਕੀਤਾ ਸੀ, ਤੇ ਉਹਦੇ ਨਾਲ ਅਸੀਂ ਇੱਥੇ ਦੀ 1 ਸਾਲ ਦੀ ਹਿਸਟਰੀ ਐਡ ਕਰਕੇ
ਤੁਹਾਡੀ ਅਸੀਂ ਲੋਨ ਤੁਹਾਡਾ ਕਰਾ ਸਕਦੇ ਹਾਂ। ਪੋਲੀਟੀਕਲ ਅਸਾਲਮ ਜਿਹੜਾ ਕੇਸ ਹੈਗਾ ਵੇ ਜਿਵੇਂ ਕੁਨਾਲ ਨੇ ਉਹਨਾਂ ਰੀਸੈਂਟਲੀ ਇਸ ਨੂੰ ਕਰ ਦਿੱਤੇ ਵਿੱਚ ਵੇਚਿਆ ਹੈਗਾ ਵੇ, ਉਹਨਾਂ ਨੇ ਪੋਲੀਟੀਕਲ ਅਸਾਲਮ ਸੀਗਾ ਤੇ ਉਹ ਥੋੜਾ ਪਰੇਸ਼ਾਨ ਸੀਗੇ ਵੀ ਸਾਨੂੰ ਲੋਨ ਹੋਏਗਾ ਨਹੀਂ ਰਹੇਗਾ। ਉਹ ਕਹਿੰਦੇ ਇੱਕ ਤੋਂ ਬੈਂਕਾਂ ਚ ਗਏ ਸੀ, ਬੈਂਕ ਵੱਡੇ ਬੈਂਕ ਨਾ ਕਰ ਦਿੰਦੇ ਨੇ, ਵੱਡੇ ਬੈਂਕ ਨਹੀਂ ਕਰਦੇ ਪੋਲੀਟੀਕਲ ਅਸਾਲਮ ਨਾਲ, ਤੇ ਸਾਡੇ ਕੋਲ ਪ੍ਰੋਗਰਾਮ ਹੈਗੇ ਨੇ ਪੋਲੀਟੀਕਲ ਅਸਾਲਮ ਦੇ ਕੇਸ, ਸਾਡੇ ਕੋਲ ਕੋਈ ਵੀ ਵਰਕ ਆਥੋਰਾਈਜੇਸ਼ਨ ਹੋਵੇ ਅਸੀਂ ਤੁਹਾਡਾ ਲੋਨ ਕਰਾ ਸਕਦੇ ਹਾਂ। ਤੇ ਅਗਰ ਇੱਕ ਸਾਲ ਦੀ ਹੈ, ਅਗਰ ਤੁਹਾਡੇ ਕੋਲ ਇਨਕਮ ਤੁਸੀਂ ਜਾਬ ਲੱਗੀ ਹੋਈ ਹੈ, ਕ੍ਰੈਡਿਟ ਤੁਹਾਡਾ ਬਣ ਗਿਆ, ਬਿਲਟਅਪ ਹੋ ਗਿਆ ਸਾਲ ਦੇ ਵਿੱਚ, ਤੇ ਉਹਦੀ ਤੇ ਕੀ ਤੁਸੀਂ ਘਰ ਲੈ ਸਕਦੇ ਹੋ, ਯੈਸ ਲੈ ਸਕਦੇ ਹੋ, ਐਸੀ ਕੋਈ ਪ੍ਰੋਬਲਮ ਨਹੀਂ ਹੈ। ਬਟ ਇਹ ਕਿ ਸਾਨੂੰ ਤੁਹਾਡੀ ਪੁਰਾਣੀ ਹਿਸਟਰੀ ਤੁਹਾਨੂੰ ਦੇਣੀ ਪਏਗੀ ਕਿ ਤੁਸੀਂ ਇੰਡੀਆ 'ਚ ਕੀ ਕੰਮ ਕੀਤਾ ਸੀ। ਵੈਸੇ ਮੇਰੇ ਕੋਈ ਹੋਰ ਸਵਾਲ ਆਇਆ ਹੈਗਾ ਆ, ਪਰ ਉਹਦਾ ਆਪਾਂ ਜਵਾਬ ਦੇ ਦਿੱਤਾ ਹੈਗਾ, ਕਿਉਂਕਿ ਮੈਨੂੰ ਵੈਸੇ ਬਹੁਤ ਵਧੀਆ ਗੱਲ ਲੱਗੀ ਹੈ ਜਿਹਦਾ ਕੁਨਾਲ ਜੀ ਨੇ ਦੱਸਿਆ ਨਾ ਕਿ ਜਿਹੜਾ ਮਤਲਬ ਤੁਹਾਡਾ ਪੁਰਾਣਾ ਘਰ ਹੈਗਾ ਆ ਉਹਨੂੰ ਵਧੀਆ ਬਣਾਉਣਾ ਤਾਂ ਜਾਣੀ ਕਿ ਕਹਿੰਦੇ ਹੁੰਦੇ ਤੋੜ ਫੋੜ ਕੇ ਤਾਂ ਉਹਨੂੰ ਕਰ ਦਿਓ। ਕਈ ਵਾਰੀ ਇਹ ਇੰਡੀਆ ਵਿੱਚ ਵੀ ਇਹ ਕਈ ਅਸੀਂ ਸੋਚਦੇ ਹੁੰਦੇ ਸੀਗੇ ਕਿ ਇਸ ਤੋਂ ਪਹਿਲਾਂ ਕਿ ਮੰਨ ਲਓ ਜੀ ਘਰ ਨੂੰ ਆਪਾਂ ਉਧੇੜ ਕੇ ਫਿਰ ਦੁਬਾਰਾ, ਕਈ ਵਾਰੀ ਹੁੰਦਾ ਕਿ ਜਿਸ ਤਰ੍ਹਾਂ ਕਿ ਹੁਣ ਜਿੱਦਾਂ ਹੁਣ ਕੱਲ੍ਹ ਦੀ ਗੱਲ ਹੈਗੀ ਆ ਕਿ ਹੜ੍ਹ ਆ ਗਿਆ, ਬਹੁਤ ਜਗ੍ਹਾ 'ਤੇ ਪਾਣੀ ਆ ਗਿਆ, ਜ਼ਰੂਰੀ ਗੱਲ ਆ ਕਿ ਘਰਾਂ ਵਿੱਚ ਕਿਤੇ ਤਰੇੜਾਂ ਆ ਗਈਆਂ, ਕਿਤੇ ਪ੍ਰੋਬਲਮਸ ਹੋ ਜਾਂਦੀਆਂ, ਕਈ ਵਾਰੀ ਸਾਲੋ ਸਾਲ ਕਈ ਬੰਦੇ ਘਰਾਂ ਨੂੰ ਰਿਪੇਅਰ ਜਾਂ ਉਸ ਤਰੀਕੇ ਨਾਲ ਨਹੀਂ ਕਰਵਾਉਂਦੇ ਹੈਗੇ। ਔਰ ਉੱਥੇ ਵੀ ਹੁੰਦਾ ਸੀਗਾ ਕਿ ਜਿੱਦਾਂ ਮੇਰੇ ਫਾਦਰ ਕਈ ਵਾਰੀ ਕਹਿੰਦੇ ਹੁੰਦੇ ਸੀਗੇ ਕਿ ਉਹ ਇੱਦਾਂ ਕਰੋ, ਅਸੀਂ ਕਹਿਣਾ ਜੀ ਮਾੜਾ ਜਿਹਾ ਇਧਰੋਂ ਪਾਣੀ ਲੀਕ ਕਰਦਾ ਆ ਤਾਂ ਮਿਸਤਰੀ ਬੁਲਾ ਕੇ ਉਹਨੂੰ ਪਟੀਨ ਲਵਾ ਦਿਓ, ਕਹਿੰਦੇ ਕੋਈ ਪਟੀਨ ਪਟੂਨ ਨਹੀਂ ਲਾਉਣੀ ਹੈਗੀ ਆ, ਮੈਨੂੰ ਬੰਦੇ ਬੁਲਾ ਲੈਂਦੇ, ਮੈਂ ਸਾਰੀ ਕੰਧ ਢੁਆ ਕੇ ਇਹ ਸਾਰਾ ਲੈਂਟਰੀ ਦੁਆਰਾ ਪਵਾ ਦੇਣਾ, ਕਿਉਂਕਿ ਉਹਦੇ ਵਿੱਚ ਮੇਰੇ ਖਿਆਲ ਬੈਨੀਫਿਟ ਇਸ ਗੱਲ ਹੁੰਦਾ ਕਿ ਇੱਕ ਤਾਂ ਸਮੇਂ ਤਰੋੜ ਪਰੋੜ ਕਰਨੀ ਹੈਗੀ ਆ, ਸਮੇਂ ਸ਼ੁਰੂ ਤੋਂ ਕਰੋਗੇ ਤਾਂ ਫਟਾਫਟ ਮਲਬਾ ਉਹ ਸੁੱਟ ਦਿੱਤਾ ਅਤੇ ਨਵੇਂ ਉਹਦੀ ਕੰਸਟਰਕਸ਼ਨ ਕਰ ਦਿੱਤੀ। ਮਗਰ ਸ਼ਰਮਾ ਜੀ ਮੇਰਾ ਇੱਕ ਇਹ ਸਵਾਲ ਹੈਗਾ ਕਿ ਜਿੱਦਾਂ ਮੰਨ ਲਓ ਕਿ ਕਿਸੇ ਬੰਦੇ ਕੋਲ ਘਰ ਸੀਗਾ, ਉਹਨੇ ਤੁਹਾਨੂੰ ਕਿਹਾ ਕਿ ਜੀ ਆਹ ਘਰ ਮੇਰਾ ਤੁਸੀਂ ਨਵਾਂ ਕਰਵਾ ਦਿਓ ਇਹ, ਠੀਕ ਆ, ਤਾਂ ਉਹ ਘਰ ਨੂੰ ਰੈਡੀ ਕਰਨ ਦੇ ਵਿੱਚ ਕਿੰਨਾ ਕੁ ਟਾਈਮ ਲੱਗ ਜਾਂਦਾ ਹੈਗਾ? ਜੇ ਮੰਨ ਲਓ ਉਹ ਬੰਦਾ ਵੀ ਉਸੇ ਘਰ ਦੇ ਵਿੱਚ ਹੀ ਰਹਿੰਦਾ ਹੈਗਾ, ਤਾਂ ਉਸ ਵੇਲੇ ਤੁਸੀਂ ਉਹਨੂੰ ਕੀ ਹੋਰ ਸੁਵਿਧਾਵਾਂ ਜਿਹੜੀਆਂ ਹੈਗੀਆਂ ਉਹ ਪ੍ਰੋਵਾਈਡ ਕਰਦੇ ਹੈਗੇ ਆ ਕਿ ਉਹ ਜਿੰਨੀ ਦੇਰ ਘਰ ਦਾ ਕੰਸਟਰਕਸ਼ਨ ਚੱਲਦੀ ਆ ਉਹ ਕਿਸੇ ਜਗ੍ਹਾ ਰੈਂਟ 'ਤੇ ਰਹੇਗਾ ਜਾਂ ਕਿਸ ਤਰੀਕੇ ਨਾਲ ਉਹ ਚੱਲਦਾ ਹੈਗਾ ਪ੍ਰੋਗਰਾਮ? ਬੜਾ ਅੱਛਾ ਕੁਸ਼ਚਨ ਹੈ ਤੁਹਾਡਾ ਭਾਜੀ। ਇਹਦੇ 'ਚ ਜੇ ਅਸੀਂ ਦੂਸਰੀ ਮੰਜ਼ਿਲ ਬਣਾਉਣੀ ਹੈਗੀ ਹੈ, ਠੀਕ ਹੈ ਨਾ, ਉਹਦੇ 'ਚ ਬੰਦਾ ਅੰਦਰ ਰਹਿ ਨਹੀਂ ਸਕਦਾ, ਤਾਂ ਕਰਕੇ ਉਸੇ ਰੈਂਟ 'ਤੇ ਲਈ ਜਗ੍ਹਾ ਲੈ ਕੇ ਦਿੰਦੇ ਹਾਂ। ਸਮੇਂ ਦਾ 2 ਬੈਡਰੂਮ ਜਾਂ 3 ਬੈਡਰੂਮ ਦਾ ਅਪਾਰਟਮੈਂਟ ਲੈਤਾ, ਉਦੋਂ ਤੱਕ ਲਈ ਉੱਥੇ ਮੂਵ ਹੋ ਗਏ। ਉਸ ਤੋਂ ਬਾਅਦ ਕੰਸਟਰਕਸ਼ਨ ਸਟਾਰਟ ਹੋਈ, ਐਵਰੇਜ ਚੱਲਦੀ ਹੈਗੀ ਹੈ 4 ਤੋਂ 6 ਮਹੀਨੇ ਦੇ ਅੰਦਰ ਘਰ ਰੈਡੀ ਹੋ ਜਾਂਦਾ। ਓਕੇ, ਕੁਛ ਕਿਉਂਕਿ ਉਹਦੇ 'ਚ ਨਵਾਂ ਹੈਗਾ ਤੇ 15-20 ਸਾਲ ਉਹ ਰਿਪੇਅਰ ਨਹੀਂ ਮੰਗਦਾ, ਉਸ ਤੋਂ ਲੈ ਕੇ ਹਰ ਚੀਜ਼ ਨਵੀਂ ਹੋ ਗਈ, ਉਹ A to Z ਸਾਰਾ ਕੁਛ ਟੇਕ ਕੇਅਰ ਹੋ ਜਾਂਦੀ ਹੈ। ਓਕੇ ਹਰਮਨ ਭਾਅ ਜੀ, ਜਿੱਦਾਂ ਹੁਣ ਇਹਨਾਂ ਨੇ ਦੱਸਿਆ ਹੈਗਾ ਕਿ ਮੰਨ ਲਓ ਕਿ ਉਹ ਸੈਕਿੰਡ ਫਲੋਰ ਤਿਆਰ ਕਰਨਾ ਹੈਗਾ ਆ ਜਾਂ ਮੰਨ ਲਓ ਬੇਸ ਤੋਂ ਹੀ ਆਪਾਂ ਗਰਾਊਂਡ ਫਲੋਰ ਤੋਂ ਹੀ ਉਹਨੂੰ ਤਿਆਰ ਕਰਨਾ ਹੈਗਾ ਆ, ਹੁਣ ਘਰ ਵੀ ਉਹ ਬੰਦੇ ਕੋਲ ਆਪਣਾ ਹੈਗਾ ਆ, ਉਹਨੇ ਰਿਪੇਅਰ ਵੀ ਕਰਵਾਉਣੀ ਹੈਗੀ, ਉਹਦੇ ਵਿੱਚ ਫਿਰ ਮਸਲਾ ਆ ਜਾਂਦਾ ਹੈਗਾ ਆ ਲੋਨ ਦਾ। ਮੈਂ ਇੱਕ ਜਗ੍ਹਾ 'ਤੇ ਪੜ੍ਹਦਾ ਸੀਗਾ, ਕਹਿੰਦੇ ਉਹ ਜਿਹੜੀ ਮੌਰਗੇਜ ਦਾ ਉਹਦਾ ਪਤਾ ਹੀ ਪੰਜਾਬੀ ਦੇ ਵਿੱਚ ਨਾਂ ਕੀ ਹੈਗਾ ਆ, ਕਿਸ਼ਤ ਗਿਰਵੀ ਨਾਵਾਂ, ਇਹ ਮਤਲਬ ਇੰਡੀਆ ਦਾ ਲਫਜ਼ ਹੈਗਾ ਕਿ ਜਿਹੜੀਆਂ ਕਿਸ਼ਤਾਂ ਹੈਗਾ ਆ ਉਹ ਕਿਸ਼ਤਾਂ ਦੇ ਲਈ ਗਿਰਵੀ ਨਵਾਂ ਲਿਖਣਾ ਜਿਹੜਾ ਉਹ ਮੌਰਗੇਜ ਦਾ ਹੈਗਾ ਰਿਐਲਿਟੀ ਵਾਲਾ। ਤਾਂ ਮਗਰ ਜਿਹੜਾ ਹਰਮਨ ਜੀ ਮੇਰਾ ਉਹੀ ਕੁਸ਼ਚਨ ਆ ਕਿ ਉਹ ਲਈ ਉਹਨਾਂ ਨੂੰ ਹੋਰ ਪੈਸਾ ਚਾਹੀਦਾ ਹੈਗਾ ਕਿ ਮੰਨ ਲਓ ਕਿ ਪਹਿਲਾਂ ਕਰ ਸਕੇ, ਹੁਣ ਬਾਅਦ ਦੇ ਵਿੱਚ ਸ਼ਰਮਾ ਜੀ ਨੇ ਉਹਨਾਂ ਨੂੰ ਬਜਟ ਦੇ ਦਿੱਤਾ ਕਿ ਹੁਣ 1.100 ਮਿਲੀਅਨ ਦਾ ਹੋ ਗਿਆ ਜਾਂ ਉਹਦਾ ਹੋ ਗਿਆ, ਤਾਂ ਉਸ ਵੇਲੇ ਫਿਰ ਕੀ ਦੁਆਰਾ ਚੈੱਕਅਪ ਕਰਦੇ ਆ, ਕ੍ਰੈਡਿਟ ਹਿਸਟਰੀ ਜਾਂ ਕੁਛ ਵੀ, ਉਹਨੂੰ ਕਿੰਨੀਆਂ ਕੁ ਉਹਨਾਂ ਉਲਝਣਾਂ ਦੇ ਵਿੱਚੋਂ ਨਾਲ ਦੀ ਨਾਲ ਨਿਕਲਣਾ ਪੈਂਦਾ ਆਪਣੇ ਘਰ ਨੂੰ ਦੁਬਾਰਾ ਬਿਲਟ ਨਵਾਂ ਬਣਾਉਣ ਦੇ ਲਈ? ਨਹੀਂ, ਅਗਰ ਤਾਂ ਤੁਸੀਂ ਘਰ ਲੈ ਕੇ ਜਿਵੇਂ ਡਿਸਕਸ ਕਰ ਰਹੇ ਸੀ ਸੈਕਿੰਡ ਫਲੋਰ ਪਾਉਣਾ ਜਾਵੇ ਜੀ, ਅਗਰ ਘਰ ਨੂੰ ਲੈ ਕੇ ਤੁਸੀਂ ਸਿੰਗਲ ਸਟੋਰੀ ਰੈਂਚ ਘਰ ਕਹਿੰਦੇ ਉਹਨਾਂ ਨੂੰ ਜੀ, ਤੁਸੀਂ ਲੈ ਕੇ ਉਹ ਤੋੜ ਕੇ ਨਵਾਂ ਬਣਾਉਣਾ ਹੋਵੇ ਤਾਂ ਉਸ ਕੇ ਤੁਸੀਂ ਮੂਵ ਨਹੀਂ ਹੋ ਸਕਦੇ ਘਰ ਦੇ ਵਿੱਚ, ਕਿਉਂਕਿ ਤੁਸੀਂ ਘਰ ਪੂਰਾ ਡੈਮੋ ਹੋਏਗਾ, ਡੈਮੋਲੇਸ਼ਨ ਹੋਏਗੀ, ਬੇਸਮੈਂਟ ਨਵੀਂ ਪਏਗੀ, ਸਾਰਾ ਨਵਾਂ ਹੋਏਗਾ। ਅਗਰ ਤੁਸੀਂ ਉਸ ਘਰ ਨੂੰ ਰੈਨੋਵੇਟ ਕਰਨਾ ਚਾਹੁੰਦੇ ਹੋ, ਤੁਸੀਂ ਫਲੋਰ ਪਾਉਣਾ ਚਾਹੁੰਦੇ ਹੋ, ਤਾਂ ਵੀ ਤੁਸੀਂ ਨਹੀਂ ਰਸਤੇ ਵਿੱਚ, ਕਿਉਂਕਿ ਉਹਨਾਂ ਨੂੰ ਸਾਰੀ ਛੱਤ ਖੋਲਣੀ ਪੈਂਦੀ ਹੈ ਜੀ, ਤੇ ਅਗਰ ਤੁਸੀਂ ਘਰ 'ਚ ਰਹਿੰਦੇ ਪਏ ਹੋ ਜਿਹੜਾ ਆਲਰੇਡੀ ਤੁਹਾਨੂੰ ਘਰ ਪਸੰਦ ਹੈ, ਤੁਸੀਂ ਸਿਰਫ ਬਾਥਰੂਮ ਨਵਾਂ ਕਰਨਾ, ਕਿਚਨ ਨਵੀਂ ਕਰਨੀ ਹੈ, ਉਸ ਕੇ ਘਰ 'ਚ ਰਹਿੰਦੇ ਹੋ, ਰਹੀ ਜਾਓ ਤੇ ਨਾਲ ਨਾਲ ਕੰਮ ਚੱਲੀ ਹੈ, ਖੱਜਲ ਖਰਾਬੀ ਥੋੜੀ ਹੁੰਦੀ ਹੈ ਕਿਉਂਕਿ ਡਸਟ ਵਗੈਰਾ ਕਾਫੀ ਹੁੰਦੀ ਹੈ ਜਦੋਂ ਕੰਮ ਕਰਦੇ ਨੇ ਕੰਸਟਰਕਸ਼ਨ ਵਾਲੇ, ਮਗਰ ਪੋਸੀਬਲ ਹੈ। ਅਗਰ ਫਲੋਰ ਐਡ ਕਰਨਾ, ਨਵੀਂ ਕੰਸਟਰਕਸ਼ਨ ਕਰਨੀ ਹੈ, ਉਸ ਕੇਸ 'ਚ ਆਰੋ ਉੱਥੇ ਹੀ ਸੋ ਕਿ ਤੁਸੀਂ ਘਰ 'ਚ ਰਹਿ ਸਕਦੇ ਹੋ, ਉਹਦੇ ਵਾਸਤੇ ਹੁੰਦਾ ਕਿ ਤੁਹਾਨੂੰ ਜਿਵੇਂ ਤੁਸੀਂ ਘਰ ਵਿੱਚ ਜਿੱਥੇ ਰਹਿ ਰਹੇ ਹੋ ਰਹੀ ਜਾਓ, ਘਰ ਤੁਸੀਂ ਬਾਏ ਕਰ ਲਿਆ, ਉਹਨੂੰ ਘਰ ਨੂੰ ਐਕਸਟੈਂਡ ਕੀਤਾ ਜਾਂ ਨਵਾਂ ਬਣਾਇਆ, ਉਹ ਜਦ ਤੱਕ ਬਣਿਆ ਨਵਾਂ ਘਰ ਆਲਮੋਸਟ ਸਾਲ ਲੱਗ ਜਾਂਦਾ ਹੈ, ਸਾਲ ਸਵਾ ਸਾਲ, ਤੇ ਅਗਰ ਤੁਸੀਂ ਰੈਨੋਵੇਟ ਕਰਨਾ, ਸੈਕਿੰਡ ਫਲੋਰ ਪਾਉਣਾ ਹੋਵੇ, ਉਹ 6-8 ਮਹੀਨੇ ਲੱਗਦੇ ਨੇ, ਤੇ ਤਦ ਤੱਕ ਤੁਹਾਨੂੰ ਤੁਸੀਂ ਜਿੱਥੇ ਰਹਿ ਰਹੇ ਹੋ ਰਹੀ ਜਾਓ, ਅਗਰ ਉੱਥੋਂ ਮੂਵ ਹੋਣਾ ਹੋਵੇ ਫਿਰ ਤੁਹਾਨੂੰ ਸ਼ਾਇਦ ਨੈਕਸਟ ਹੋਰ ਇੱਕ ਅਪਾਰਟਮੈਂਟ ਲੈਣਾ ਪਏਗਾ ਜਾਂ ਘਰ ਲੈਣਾ ਪਏਗਾ ਕਿਰਾਏ 'ਤੇ, ਅਨਟਿਲ ਤੁਹਾਡਾ ਘਰ ਫਿਨਿਸ਼ ਹੋਵੇ।
कि जी फर्दर जी सू कॉल करो केस बाय केस है जो घर लेना चाहते हो तो अस देंगे अकोमोडेन जी अभी कोशिश करते हैं तुम्हें टैंपररी अकोमोडेन घर लै दी कुछ 8 महीने वास्ते किराए पर जिसे तुम रह सकते हो जब तक घर बन लगे। एक ना आप रियल स्टेट के उत्ते पिछली बार दूजे भाजी होर आप क्वेश्चन डिस्कस किया ही मैं क्वेश्चन आया कहते कि सूद प्रॉपर समझ नहीं आया वो ये कि जड़ा सेल्स कॉन्ट्रैक्ट हैगा आ वो तैयार किया जाता हैगा आ चाहे अटर्नी के थ्रू किया जाए या किस तरीके किया जाए तो वो किस तरीके बनता हैगा आ किस तरीके सेल्स कॉन्ट्रैक्ट को तैयार किया जाता है कुणाल जी तुम ये बारे कुछ दसना चाहोगे। दोनों पार्टियां समझ लो एक प्राइस के उपर एग्री हो गई जी समझ 7 लाख का घर है 7.5 का लगाया से थोड़ा बारगेन हो कुछ हेट कर करके 7 के उपर बारगेन हो गया दोनों पार्टी ने जो एग्री कर देना दोनों पार्टियों ने अपना अपना अटर्नी हायर कर लिया। ओके ठीक है तो वो अटर्नी प्रिपेयर करेगा फिर एनर्जी नु साई कहने या टोकन मनी कह लो या साइन अप फी कह दो साइन अप फी अटर्नी के ऑफिस प्रोवाइड देंगे अपना चेक ते कॉन्ट्रैक्ट दोनों पार्टियां साइन करेंगी ता वो कॉन्ट्रैक्ट मनिया जाएगा फिर वो मॉर्गेज को आगे फॉरवर्ड होएगा। ओके सो कहना मतलब आ कि किसी भी सूरत में रियल स्टेट के जाके आप जो अटर्नी हैगा जरूरत हैगी अटर्नी के थ्रू काम आप करवाने चाहिए है चाहे वो इंस्पैक्शन का हो कोई भी ट्रांजैक्शन का इनवैसमेंट का वो बहुत हिस्सा बनता है। कई स्टेटा है जिन्हें अटर्नी की लड़ नहीं पैंती जी न्यूयॉर्क स्टेट जी अटर्नी की लड़ होती है न्यूयॉर्क स्टेट कुणाल जी एक कहना मतलब कि थोड़ा इम्तिहान हो इम्तिहान नहीं है कि असी कई बार यह क्वेश्चन जरूर करते हैं मगर हरेक बंदे दे दिल में होंगे क्योंकि जिन्हें अपना ड्रीम लैंड अपना घर तैयार करना हैगा क्योंकि एक सुपना हों बंदे का जो बंदा आ जाता है पहली गल तो इमीग्रेसन फसया रहा है ग्रीन कार्ड हो गया ग्रीन कार्ड तो बाद कई चलो मान लो मेरा ख्याल है कि अपने 25% लोग हैं जो ग्रीन कार्ड लैके सीधे इतने पहुँचते हैं विआह करा लिया फैंसे आ गया ज बच्चों का 12-12, 15-15 साल लग जाते हैं मगर आम जो बंदे आए हैं पहले तो इमीग्रेसन के चक्कर पे रहते हैं उस तो बाद फिर पैसे कमाने फिर कई बार पैसे लोन लाने फिर उन्होंने एक ड्रीम मेन यही होंगे कि अपना घर लिया जाए। ठीक है जी तो तुम जो हम घर लै के बनवा भी देने है उन्होंने दिमाग के कई गल् आदि है कि मैं जो घर लैन लगा आ ठीक है ये उत्ते कोई वायलेशन तो नहीं लगी हैगी कोई वो चीज़ तो नहीं कि जरूरी तुम अपने इस मामले सलाह देना चाहोगे कि जिन्हें घर खरीदना हैगा आ कि अखा बंद करके खरीद लवे घर जाके प्रॉपर इंस्पैक्शन करवानी बनती है। बिल्कुल इंस्पैक्शन करवानी बनती है जी कली कली चीज़ को चेक कराओ वो इंस्पैक्टर होंगे वो सैकेंड पार्टी हायर किया जाता है वो अपनी फीस लेंदे है वो रूफ तो लैके बॉयलर तक कली कली चीज़ थोड़ी चेक करके उसकी रिपोर्ट एक बना के देंगे ने 3-4 घंटे लगाते हैं वो करवाने बहुत जरूरी है क्योंकि कल को कई चीज़ा हिडन होती ने बंदे की किसी वेले नज़र तो भी छुप जाती ने नहीं सामने आती नहीं पता लगता ठीक है गला च मिस हो गई भी चीज़ तो हमेशा इंस्पैक्टर को करवा लाओ यानी कि इंस्पैक्शन थोड़े मुताबिक करवानी बहुत ही जरूरी हैगी इंस्पैक्शन जी होंगी है इंस्पैक्शन अगर तुम नहीं कराई जी तो आम रियल एस्टेट एजेंट वाले घर की नॉलेज होंगी है कि भी घर वेख्या तो घर लैके दिता हूँ तुम देखा तुम्हें कि भी बॉयलर कितना पुराना हो रूफ कितनी पुरानी है ये इंजीनियर का होंगे जो होम इंस्पैक्टर होंगे उन्होंने थोड़ी नॉलेज होंगी है वेख के दस देगा वो अपनी रूफ में टच करते हैं देखते हैं बॉयलर जाके देखते हैं बॉयलर की कितनी लाइफ रह गई है तो उन्होंने पीस ऑफ माइंड मिल जाता है कि मेरा बॉयलर जरा कि चिर चलेगा एसी का यूनिट कितना चिर चलेगा रूफ की पुरानी है रूफ कदों ठीक हो जाएगी ये सारिया गल् जो एक इंजीनियर दसदा है तो कई बार होंगे कंस्ट्रक्शन साढ़े कंस्ट्रक्शन भरा जो है कंस्ट्रक्शन का काम करते हैं वो अपना आप ही जाके घर में चेक कर लेंगे वो इंस्पैक्शन नहीं कराते तो उन्होंने जो अपनी नॉलेज होती है उन्होंने पता कुछ चीज खराब होगी आप ठीक कर लाँगे बट एज ए लेमैन परसन जिन्हें कभी घर कंस्ट्रक्शन का काम नहीं किया जिन्होंने घर की नॉलेज नहीं है
ਉਹਦੇ ਲਈ ਐਡਵਾਈਜ਼ੇਬਲ ਹੈ ਕਿ ਤੁਸੀਂ ਆਪਣੀ ਇਨਸਪੈਕਸ਼ਨ ਜੂ ਕਰਾਓ ਕਿ ਤੁਹਾਨੂੰ ਇਨਸਪੈਕਸ਼ਨ ਦੀ ਰਿਪੋਰਟ ਮਿਲਦੀ ਹੈ, ਤੁਹਾਨੂੰ ਪੂਰਾ ਪਤਾ ਲੱਗਦਾ ਵੀ ਇਸ ਘਰ ਦੇ ਵਿੱਚ ਕੀ ਕੀ ਜਿਹੜੀ ਚੀਜ਼ਾਂ ਦੀ ਕਮੀਆਂ ਨੇ, ਕਿਹੜੀਆਂ ਚੀਜ਼ਾਂ ਜਿਹੜੀਆਂ ਨੇ ਕਾਫੀ ਪੁਰਾਣੀਆਂ ਨੇ, ਜਿਹੜੇ ਸਾਨੂੰ ਕੱਲ ਨੂੰ ਐਕਸਪੈਕਟਡ ਅਨਐਕਸਪੈਕਟਡ ਚੀਜ਼ ਹੋਵੇ ਤੇ ਖਰਾਬ ਹੋ ਜਾਵੇ, ਉਹ ਚੀਜ਼ਾਂ ਨੂੰ ਇੰਜੀਨੀਅਰ ਦੱਸ ਦਿੰਦਾ। ਤੇ ਇਟਸ ਮਸਟ ਇੰਪੋਰਟੈਂਟ ਕਿ ਵੀ ਐਡਵਾਈਜ਼ੇਬਲ ਹੈ ਕਿ ਯੂ ਆਲਵੇਜ਼ ਗੈਟ ਅ ਹੋਮ ਇਨਸਪੈਕਸ਼ਨ ਡਨ। ਬਿਲਕੁਲ, ਬਹੁਤ ਜ਼ਰੂਰੀ ਹੈਗਾ ਜੀ ਇਨਸਪੈਕਸ਼ਨ ਕਰਾਉਣਾ, ਕਿਉਂਕਿ ਜਿੱਦਾਂ ਮੈਨੂੰ ਤਕਰੀਬਨ ਤੁਸੀਂ ਸ਼ਾਇਦ ਗੌਰ ਕੀਤਾ ਕਿ ਨਹੀਂ ਕੀਤਾ, ਬਹੁਤ ਸਾਰੇ ਲੋਕ ਜਾਣਦੇ ਕਿ ਮੇਰੇ ਨਾ ਇੱਧਰਲੇ ਸੱਜੇ ਪਾਸੇ ਇੱਥੇ ਇੱਕ ਮਾੜਾ ਜਿਹਾ ਕਾਲਾ ਜਿਹਾ ਦਾਗ ਆ, ਪਰ ਹੁਣ ਨਹੀਂ ਦੀਦਾ ਕਿਉਂਕਿ ਮੈਂ ਉਹਦੇ ਲੇਪੀ ਕਰ ਦਿੱਤੀ ਹੈ ਨਾ, ਮੇਕਅਪ ਕਰ ਦਿੱਤਾ। ਤਾਂ ਕਈ ਵਾਰੀ ਇਹ ਵੀ ਹੁੰਦਾ ਕਿ ਘਰਾਂ ਦੇ ਉੱਤੇ ਬਹੁਤ ਸਾਰੀਆਂ ਖੰਧਾਂ 'ਤੇ, ਦੀਵਾਰਾਂ ਦੇ ਉੱਤੇ ਕੋਈ ਇਸ ਹਿਸਾਬ ਨਾਲ ਪਟੀਨ, ਅੱਜ ਕੱਲ੍ਹ ਤਾਂ ਮੈਂ ਉਹ ਐਡਵਰਟਾਈਜਮੈਂਟ ਦੇਖ ਰਿਹਾ ਸੀ, ਉਹ ਕਹਿੰਦੇ ਪਟੀਨ ਐਸੀ ਆਉਂਦੀ ਹੈ ਕਿ ਉਹਨੂੰ ਪਾਓ ਦੇ ਉੱਤੇ ਤਾਂ ਪਲੇਨ ਕਰ ਦਿਓ ਤਾਂ ਪਤਾ ਨਹੀਂ ਲੱਗਦਾ ਉਹ ਪੱਥਰ ਆ ਕੇ ਪਟੀਨ ਭਰੀ ਹੋ ਜਾਂ ਕੀ ਆ, ਕਹਿੰਦਾ ਮਤਲਬ ਇੱਦਾਂ ਦੇ ਬਹੁਤ ਸਾਰੇ। ਤੁਹਾਡੀ ਗੱਲ ਸਹੀ ਆ ਕਿ ਹਿਡਨ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਹੈਗੀਆਂ ਕਿ ਜਿਹਨਾਂ ਦਾ ਪਤਾ ਲੱਗਦਾ, ਕਿਉਂਕਿ ਜਿਹੜਾ ਬੰਦਾ ਘਰ ਖਰੀਦਦਾ ਉਹਨੇ ਤਾਂ ਪਹਿਲਾਂ ਪੈਸੇ ਇਕੱਠੇ ਕਰਨ ਦੇ ਟਾਈਮ ਲਾਇਆ ਹੁੰਦਾ ਆ, ਫਿਰ ਉਹਨੇ ਮਿਹਨਤ ਕੀਤੀ ਹੁੰਦੀ ਆ, ਫਿਰ ਮੋਰਗੇਜ ਪਾਸੇ ਚਲੇ ਗਏ, ਫਿਰ ਉਹ ਜਦੋਂ ਉਹ ਇੰਨਾ ਕੁ ਜ਼ਿਆਦਾ ਕਹਿੰਦਾ ਮਤਲਬ ਕਿ ਉਹਦੇ ਪ੍ਰੈਸ਼ਰ ਹੁੰਦਾ ਦਿਮਾਗ ਦੇ ਉੱਤੇ ਕਿ ਉਹ ਇਸ ਪਾਸੇ ਕੁਛ ਨਹੀਂ ਕਰ ਸਕਦਾ। ਸੋ ਪਿਆਰੇ ਦੋਸਤੋ, ਗੱਲ ਇੱਦਾਂ ਹੈਗੀ ਆ ਕਿ ਅਗਰ ਇਹਨਾਂ ਚੀਜ਼ਾਂ ਨੂੰ ਤੁਸੀਂ ਹੋਰ ਨੌਲੇਜ ਲੈਣੀ ਚਾਹੁੰਦੇ ਹੈਗੇ ਆ, ਕਿਸੇ ਵੇਲੇ ਵੀ ਤੁਸੀਂ ਕਾਲ ਕਰ ਸਕਦੇ ਹੈਗੇ ਆ। ਹਰਮਨ ਜੀ ਦੀ ਇੱਕ ਗੁੱਡ ਹੈਬਿਟ ਜਿਹੜੀ ਹੈਗੀ ਆ ਉਹ ਹੈਗੀ ਆ ਕਿ ਕੋਈ ਦਿਨ ਤਿਉਹਾਰ, ਕੋਈ ਗੁਰੂਆਂ ਪੀਰਾਂ ਦਾ ਦਿਨ ਆਵੇ, ਜਿੰਨੇ ਵੀ ਇਹਨਾਂ ਦੇ ਮਿੱਤਰ ਬੇਲੀ ਆ, ਫਰੈਂਡ ਸਰਕਲ ਆ, ਜਿਹੜੇ ਦੇ ਕਸਟਮਰ ਹੈਗੇ ਆ, ਤੁਹਾਨੂੰ ਸਵੇਰੇ ਹੀ 6 ਵਜੇ ਨੂੰ ਕੜਿਕ ਕਰਕੇ ਮੈਸੇਜ ਆਉਂਦਾ ਆ ਕਿ ਤੁਹਾਨੂੰ ਅੱਜ ਦੇ ਇਸ ਦਿਨ ਦੀ ਬਹੁਤ ਬਹੁਤ ਮੁਬਾਰਕਬਾਦ ਹੋਵੇ। ਕੋਈ ਵੀ ਦਿਨ ਹੋਵੇ ਕਿਸੇ ਤਰੀਕੇ ਦਾ, ਚਾਹੇ ਹਿੰਦੂਇਜ਼ਮ ਹੋਵੇ, ਚਾਹੇ ਮੁਸਲਿਮ ਹੈ, ਚਾਹੇ ਸਿੱਖ ਇਤਿਹਾਸ ਦੀ ਗੱਲ ਹੈਗੀ ਆ, ਸੋ ਹੀ ਇਜ਼ ਅ ਵੈਰੀ ਅਪਡੇਟ ਗਾਏ ਮਿਸਟਰ ਸਾਡੇ ਭਾਜੀ ਹੁਣੀ, ਕਿ ਹਰ ਵੇਲੇ ਹੀ ਬਹੁਤ ਤਰੀਕੇ ਨਾਲ ਹਰਮਨ ਭਾਜੀ ਹੁਣੀ ਉਹਨੇ ਇਸੇ ਕਰਕੇ ਇਹ ਜ਼ਿਆਦਾ ਹਰਮਨ ਹੈ, ਇਹਨਾਂ ਦਾ ਨਾਮ ਵੀ ਮੇਰੇ ਖਿਆਲ ਇਸੇ ਕਰਕੇ ਹਰਮਨ ਸਿੰਘ ਰੱਖਿਆ ਹੈਗਾ ਆ। ਔਰ ਉਸ ਤੋਂ ਬਾਅਦ ਕਿਸੇ ਦੀ ਕਾਲ ਹੋਵੇ, ਅਗਰ ਕਈ ਵਾਰੀ ਫੋਨ ਨਹੀਂ ਚੱਕ ਸਕਦੇ ਇਹਨਾਂ 'ਤੇ, ਤੁਹਾਨੂੰ ਉਸੇ ਵੇਲੇ ਟੈਕਸਟ ਮੈਸੇਜ ਕਰਨਗੇ ਕਿ ਵੀ ਆਰ ਅਵੇਲੇਬਲ ਨਾਓ ਅਤੇ ਆਓ ਆਪਾਂ ਡਿਸਕਸ ਕਰੀਏ। ਇਹ ਬਹੁਤ ਜ਼ਰੂਰੀ ਚੀਜ਼ ਹੁੰਦੀ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਦੀ ਮਿਹਨਤ ਜਿਹੜੀ ਹੈਗੀ ਆ, ਇੱਕ ਉਹ ਕਮਾਈ ਕਰਕੇ ਤੁਸੀਂ ਇੱਕ, ਉਹ ਕਹਿੰਦੇ ਕਿ ਖੂਨ ਪਸੀਨੇ ਦੀ ਕਮਾਈ, ਕਿਸੇ ਨੇ ਕੰਸਟਰਕਸ਼ਨ ਦਾ ਕੰਮ ਕੀਤਾ ਇੱਥੇ, ਚਾਹੇ ਕੰਸਟਰਕਸ਼ਨ ਦਾ ਕੰਮ ਕਰੇ, ਚਾਹੇ ਕੋਈ ਆਫਿਸ ਦਾ ਕੰਮ ਕਰੇ, ਚਾਹੇ ਟੈਕਸੀ ਦਾ ਕੰਮ ਕਰੇ, ਇੱਕੋ ਜਿਹੇ ਬਰਾਬਰ ਓਨੀ ਮਿਹਨਤ ਤਾਂ ਪੂਰੇ ਟਾਈਮ 'ਤੇ ਤੁਹਾਨੂੰ ਪੂਰੇ ਇੰਡੀਆ ਤਾਂ ਹੈ ਨਹੀਂਗਾ ਕਿ ਚਲੋ ਘਰ ਬੈਠੇ ਧੁੱਪ ਸੇਕ ਲਈ ਜਾਓ ਕਰ ਲਈ, ਮਗਰ ਤੁਹਾਨੂੰ ਹਰ ਵੇਲੇ ਮਿਹਨਤ ਕਰਨੀ ਪੈਂਦੀ ਹੈਗੀ ਆ। ਉਹਦੇ ਲਈ ਜ਼ਰੂਰੀ ਹੈਗਾ ਕਿ ਜਿਹੜੇ ਬੰਦਿਆਂ ਨੂੰ ਇਸ ਗੱਲ ਦੀ ਨੌਲੇਜ ਹੈਗੀ ਆ, ਇਸ ਗੱਲ ਦਾ ਗਿਆਨ ਹੈਗਾ ਕਿ ਮੋਰਗੇਜ ਕੀ ਆ, ਰੀਅਲ ਸਟੇਟ ਕੀ ਹੈਗੀ ਆ, ਉੱਥੇ ਇੱਕੋ ਨਾਮ ਆਉਂਦਾ ਓਮਨੀ ਮੋਰਗੇਜ, ਓਮਨੀ ਰੀਅਲ ਸਟੇਟ ਔਰ ਓਮਨੀ ਰਿਐਲਿਟੀ, ਉਹਦੇ ਵਿੱਚ ਕਰਨਾ ਤੁਸੀਂ ਕੀ ਆ, ਸਭ ਤੋਂ ਪਹਿਲਾਂ ਤਾਂ ਬਹੁਤ ਈਜ਼ੀ ਜਿਹਾ ਕੰਮ ਹੈਗਾ ਆ, ਆਪਣਾ ਫੋਨ ਚੱਕੋ, ਸੈਲਰ ਚੱਕਿਆ ਤੁਸੀਂ 5164417000 ਨੰਬਰ ਕਰ ਦਿੱਤਾ, ਜੇ ਤੁਸੀਂ ਲੌਂਗਾ ਲੈਂਡ ਦੀ ਗੱਲ ਕਰਨੀ ਹੈਗੀ ਆ ਉੱਥੇ ਕੁਨਾਲ ਜੀ ਫੋਨ ਚੱਕ ਸਕਦੇ ਆ, ਇਹਨਾਂ ਸਟਾਫ ਦੇ ਸਾਰੇ ਮੈਂਬਰ ਬੜੇ ਪਿਆਰ ਨਾਲ ਤੁਹਾਨੂੰ ਫਤਿਹ ਬੁਲਾਉਣਗੇ, ਉਹ ਤੁਹਾਡੀ ਗੱਲ ਪੁੱਛਣਗੇ, ਦੱਸੋ ਕੀ ਕਹਿਣਾ ਹੈਗਾ। ਅਗਰ ਤੁਸੀਂ ਰਿਚਮੰਡ ਹਿੱਲ ਏਰੀਆ ਦੇ ਵਿੱਚ ਹੈਗੇ ਆ 7184417000, ਇਹ ਪੱਕੀ ਗੱਲ ਹੈਗੀ ਆ, ਮੈਂ ਇਸ ਗੱਲ ਦੀ ਗਰੰਟੀ ਦਿੰਦਾ ਹੈਗਾ ਕਿਉਂਕਿ ਆਈ ਨੋ ਹਰਮਨ ਭਾਜੀ ਫਰੋਮ ਲਾਸਟ 25 ਈਅਰ, ਕਿ ਇਹਨਾਂ ਨੇ ਜੋ 25 ਸਾਲ ਦੇ ਵਿੱਚ ਕਮਿਊਨਿਟੀ ਦੀ ਸੇਵਾ ਕੀਤੀ ਹੈਗੀ ਆ ਉਸ ਨੂੰ ਸਲਿਊਟ ਹੈਗਾ ਆ। ਔਰ ਮੈਂ ਸਮਝਦਾ ਕਿ ਸਾਨੂੰ ਪਹਿਲਾਂ ਤਾਂ ਪਤਾ ਹੀ ਨਹੀਂ ਹੁੰਦਾ ਸੀ, ਸਿਰਫ ਇੱਕੋ ਨਾਂ ਪਤਾ ਹੁੰਦਾ ਸੀਗਾ ਕਿ ਉਹ ਅੱਛਾ ਉਹ ਸੋਹਣਾ ਜਿਹਾ ਸਰਦਾਰ ਆ, ਜਦੋਂ ਉਹਦੇ ਨਾਲ ਗੱਲ ਕਰ ਲਓ ਜਿਸ ਦਾ ਹਰਮਨ ਸਿੰਘ, ਸੋ ਇਹ ਬਹੁਤ ਹਰਮਨ ਹੈਗੇ ਆ। ਸ਼ਰਮਾ ਜੀ, ਤੁਸੀਂ 7 ਸਾਲ ਤੋਂ ਜੁੜੇ ਹੈਗੇ ਆ, ਤੁਹਾਨੂੰ ਪਤਾ ਕਿ ਹਾਊ ਇਜ਼ ਦਾ ਹੈਬਿਟ ਆਫ ਮਿਸਟਰ ਹਰਮਨ ਸਿੰਘ ਔਰ ਪੂਰੇ ਸਟਾਫ ਦੀ, ਔਰ ਤੁਸੀਂ ਕਿਸ ਤਰੀਕੇ ਨਾਲ ਕਮਿਊਨਿਟੀ ਦੀ ਸੇਵਾ ਕਰ ਰਹੇ ਹੈਗੇ ਆ। ਤੁਸੀਂ ਇੱਕ ਗੁਰੂ ਦੀ ਨਗਰੀ 'ਚ ਹੀ ਬੈਠੇ ਹੈਗੇ, ਰਿਚਮੰਡ ਹਿੱਲ ਜਿਹੜਾ ਆ ਗੁਰੂ ਦੀ ਨਗਰੀ ਕਿਹਾ ਜਾਂਦਾ ਹੈਗਾ ਆ, ਤੁਸੀਂ ਲੌਂਗਾ ਲੈਂਡ ਵਿੱਚ ਜਾਂਦੇ ਆ, ਉੱਥੇ ਵੀ ਸਾਡੀ ਪੂਰੀ ਕਮਿਊਨਿਟੀ ਹੈਗੀ ਆ, ਤੁਸੀਂ ਬਹੁਤ ਮਨ ਤਨ ਦੇ ਨਾਲ ਸੇਵਾ ਕਰਦੇ ਹੈਗੇ ਸਾਰਿਆਂ ਦੀ। ਔਰ ਮੈਂ ਆਪਣੇ ਵਿਊਅਰਸ ਨੂੰ ਫਿਰ ਇਹੀ ਕਹਾਂਗਾ ਕਿ ਕਾਲ ਦੈਮ, ਕੋਈ ਸੰਗਣ ਵਾਲੀ ਗੱਲ ਨਹੀਂ ਹੈਗੀ, ਉਹ ਕਹਿੰਦੇ ਹੁੰਦੇ ਕਿ ਕਾਲ ਦਾ ਤੁਹਾਨੂੰ ਜਵਾਬ ਨਹੀਂ ਦਿਓਗੇ ਤਾਂ ਤੁਹਾਨੂੰ ਮੈਸੇਜ ਦਾ ਦੁਆਰਾ ਕਰ ਹੀ ਦੇਣਗੇ, ਤਾਂ ਉਹਦੇ ਜ਼ਰੂਰੀ ਹੈਗਾ। ਹਰਮਨ ਭਾਜੀ, ਤੁਸੀਂ ਜਾਂਦੇ ਕੁਛ ਆਪਣੇ ਵੱਲੋਂ ਹੋਰ ਐਡਵਾਈਸ ਜੋ ਕੋਈ ਸਲਾਹ ਦੇਣਾ ਚਾਹੋਗੇ ਤਾਂ? ਮੇਰੀ ਐਡਵਾਈਸ ਹੈ ਜੀ ਕਿ ਮੈਂ ਜੋ ਅਮੈਰੀਕਨ ਡ੍ਰੀਮ ਹੁੰਦਾ ਵੇ, ਹੋਮ ਓਨਰਸ਼ਿਪ ਦਾ, ਕਿ ਆਪਣਾ ਘਰ ਹੋਵੇ, ਮੈਂ ਉਹਨੂੰ ਬਹੁਤ ਇਨਕਰੇਜ ਕਰਦਾ ਹਾਂ, ਮੈਂ ਬਹੁਤ ਜ਼ਿਆਦਾ ਉਹਦੇ ਬਾਰੇ ਬੋਲਦਾ ਵਾਂ, ਮੈਂ ਤੁਹਾਡੇ ਜਸ ਪੰਜਾਬੀ ਦੇ ਮੀਡੀਆ ਦੇ ਥਰੂ ਵੀ ਹੋਰ ਚੈਨਲਾਂ ਦੇ ਵਿੱਚ ਅਸੀਂ ਕਰਦੇ ਹਾਂ, ਦੂਜੀ ਕਮਿਊਨਿਟੀ ਨਾਲ ਮੈਂ ਐਡ ਪਾਉਂਦੇ ਹਾਂ ਕਿ ਬਈ ਮੈਂ ਇਨਕਰੇਜ ਕਰਦਾ ਸਾਰਿਆਂ ਨੂੰ ਕਿ ਬਈ ਤੁਹਾਡੇ ਇੱਥੇ ਰਹਿਣਾ ਅਮੈਰੀਕਾ ਦੇ ਵਿੱਚ, ਤੁਹਾਡੇ ਬੱਚਿਆਂ ਵਾਸਤੇ, ਤੁਹਾਡੀ ਫੈਮਿਲੀ ਵਾਸਤੇ ਆਪਣਾ ਘਰ ਹੋਣਾ ਬੜਾ ਜ਼ਰੂਰੀ ਹੈ ਜੀ। ਔਰ ਉਹਦੇ ਵਾਸਤੇ ਤੁਹਾਨੂੰ ਇੱਕ ਪ੍ਰੋਫੈਸ਼ਨਲ ਐਡਵਾਈਸ ਚਾਹੀਦੀ ਹੈ, ਤੁਹਾਨੂੰ ਇੱਕ ਓਨੈਸਟ ਐਡਵਾਈਸ ਚਾਹੀਦੀ ਹੈ, ਜਿਹੜੀ ਕਿ ਅਸੀਂ ਤੁਹਾਨੂੰ ਦਿੰਦੇ ਹਾਂ, ਅਸੀਂ ਤੁਹਾਨੂੰ ਕੁਛ ਨਹੀਂ ਕਰਦੇ, ਅਸੀਂ ਤੁਹਾਨੂੰ ਐਜੂਕੇਟ ਕਰਾਂਗੇ, ਡਿਸੀਜ਼ਨ ਤੁਹਾਡਾ ਹੋਏਗਾ। ਸਾਨੂੰ ਬੜੀ ਵਾਰ ਸਾਡੇ ਕੋਲ ਆਉਂਦੇ ਨੇ ਸਲਾਹ ਦੇ ਕਿ ਲੋਕ ਚਲੇ ਜਾਂਦੇ ਨੇ ਵੀ ਅਸੀਂ ਨਹੀਂ ਅਫੋਰਡ ਕਰ ਸਕਦੇ, ਦੈਟਸ ਓਕੇ, ਮਗਰ ਫਿਰ ਕੀ ਹੁੰਦਾ, ਸਾਲ ਦੋ ਸਾਲ ਬਾਅਦ ਮਾਈਂਡ ਬਣਾ ਕੇ ਵਾਪਸ ਆ ਜਾਂਦੇ। ਤੇ ਇਸ ਕਰਕੇ ਆਪਣਾ ਘਰ ਰਹਿਣ ਦਾ ਮਨ ਬਣਾਓ, ਇੱਕ ਵਾਰੀ ਮਨ ਬਣਾਓ ਤਾਂ ਸਾਡੇ ਕੋਲ ਆ ਜਾਓ ਜੀ ਜੀ। ਤੁਹਾਡਾ ਸਾਡਾ ਕੰਮ ਹੈ ਕਿ ਤੁਹਾਨੂੰ ਐਜੂਕੇਟ ਕਰਕੇ, ਤੁਹਾਨੂੰ ਪੂਰਾ ਦੇਖ ਕੇ, ਤੁਹਾਡਾ
ਵੀ ਫੀਲ ਵੈਰੀ ਪ੍ਰਾਊਡ ਕਿ ਵੀ ਤੁਹਾਨੂੰ ਫਿਰ ਘਰ ਲੈ ਕੇ ਦਿਆਂਗੇ ਜਿਹੜਾ ਤੁਹਾਡਾ ਮਾਈਂਡ ਨਹੀਂ ਬਣਿਆ ਸੀ ਤੁਹਾਡਾ ਮਾਈਂਡ ਬਣਾਤਾ ਕੱਲ੍ਹ ਨੂੰ ਤੁਹਾਡੀ ਫੈਮਿਲੀ ਖੁਸ਼ ਹੈ ਬੱਚੇ ਖੁਸ਼ ਨੇ ਦੈਟ ਇਜ਼ ਅ ਕੰਪਲੀਮੈਂਟ ਸਾਨੂੰ ਚਾਹੀਦਾ ਹੁੰਦਾ ਵੇ ਕਿ ਵੀ ਸਾਡਾ ਮਨ ਨਹੀਂ ਸੀਗਾ ਮਨ ਸਾਡਾ ਬਣਾਤਾ ਓਮਨੀ ਵਾਲਿਆਂ ਨੇ ਤੇ ਸਾਨੂੰ ਘਰ ਵੀ ਲੈਤਾ ਇਹ ਮੇਰਾ ਪੁੱਛਣਾ ਚਾਹੁੰਦਾ ਜਾਂਦਾ ਕਿ ਤੁਸੀਂ ਸਾਨੂੰ ਕਾਲ ਕਰੋ ਫ੍ਰੀ ਆ ਕਾਲ ਹੈ ਨੋ ਐਪਲੀਕੇਸ਼ਨ ਕੋਈ ਚਾਰਜ ਨਹੀਂ ਹੈ ਅਸੀਂ ਬੜਾ ਮਾਣ ਫੀਲ ਕਰਦੇ ਹਾਂ ਤੁਸੀਂ ਸਾਡੇ ਕੋਲ ਆਓਗੇ ਸਾਨੂੰ ਕੁਐਸਚਨ ਪੁੱਛੋਗੇ ਅਸੀਂ ਤੁਹਾਨੂੰ ਗਾਈਡ ਕਰਾਂਗੇ ਤੁਸੀਂ ਸਾਡੀ ਗਾਈਡੈਂਸ ਨਾਲ ਕਰ ਲੈਲੋਗੇ ਸਾਡੀ ਹੋਈ ਸਾਡਾ ਪ੍ਰਾਈਜ਼ ਹੈ ਸਾਡੀ ਹੋਈ ਅਕੰਪਲਿਸ਼ਮੈਂਟ ਵੈਰੀ ਗੁੱਡ ਕੁਨਾਲ ਜੀ ਵਿਦ ਇਨ 10 ਸੈਕਿੰਡ ਜਿਹੜਾ ਤੁਹਾਡੇ ਏਰੀਆ ਵਿੱਚ ਮੰਨ ਲਓ ਹੁਣ ਦੀ ਲੌਂਗਰਲੈਂਡ ਲੈ ਕੇ ਹੈਗੇ ਆ ਨਿਊ ਹਾਈਟ ਪਾਰਕ ਦੇ ਵਿੱਚ ਔਰ ਨਿਊ ਹਾਈਟ ਸਾਈਡ ਦੇ ਉੱਤੇ ਤਾਂ ਸਕੂਲ ਦੀ ਪੋਜੀਸ਼ਨ ਕੈਸੀ ਹੈਗੀ ਉੱਥੇ ਦੈਟ ਕੁਛ ਕਹਿਣਾ ਚਾਹੋਗੇ ਉਹਦੇ ਬਾਰੇ ਬਹੁਤ ਅੱਛੀ ਹੈ ਜੀ ਬੱਚਿਆਂ ਲਈ ਬੈਸਟ ਸਕੂਲਿੰਗ ਹੈ ਅੱਖ ਬੰਦ ਕਰਕੇ That's good. ਮੈਂ ਵੀ ਇਹੀ ਕਹੂੰਗਾ ਕਿ ਪਿਆਰੇ ਦਰਸ਼ਕੋ ਅੱਖ ਬੰਦ ਕਰਕੇ ਨੰਬਰ ਘੁਮਾ ਦਿਓ ਅੱਜ ਕੱਲ੍ਹ ਤਾਂ ਸੀਰੀ ਆਉਂਦੀ ਨਾ ਉਹਨਾਂ ਤੁਸੀਂ ਇਹੀ ਕਹਿਣਾ ਸੀਰੀ ਓਮਨੀ ਮੋਰਗੇਜ ਸੀਰੀ ਓਮਨੀ ਰਿਐਲਿਟੀ ਤੁਹਾਡਾ ਫੋਨ ਉੱਥੇ ਲੱਗ ਜਾਣਾ ਹੈਗਾ ਨੰਬਰ ਭਰ ਦਿਓ ਉਹਦੇ ਵਿੱਚ ਤਾਂ ਅਗਲੇ ਹਫ਼ਤੇ ਫਿਰ ਮਿਲਦੇ ਹਾਂ ਹਰਮਨ ਭਾਅ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸ਼ਰਮਾ ਜੀ ਕੁਨਾਲ ਜੀ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ ਕੋਈ ਵੀ ਸਵਾਲ ਹੋਣ ਤੁਸੀਂ ਕਾਲ ਕਰ ਸਕਦੇ ਹੈਗੇ ਹਰਮਨ ਭਾਅ ਜੀ ਨੂੰ ਕਰ ਲਓ ਸਾਡੇ ਕੋਲ ਵੀ ਕਰ ਸਕਦੇ ਹੈਗੇ ਆ ਅਗਲੇ ਹਫ਼ਤੇ ਫਿਰ ਮਿਲਦੇ ਹੈਗੇ ਆ ਹੋਰ ਜਵਾਬ ਸਵਾਲ ਲੈ ਕੇ ਹਰਮਨ ਭਾਅ ਜੀ ਦੇ ਨਾਲ ਓਮਨੀ ਮੋਰਗੇਜ ਦੇ ਲਈ ਰਿਐਲਿਟੀ ਦੇ ਲਈ ਜਿਉਂਦੇ ਰਹੋ ਬਸਦੇ ਰਹੋ ਰੱਬ ਰਾਖਾ ਸਤਿ ਸ਼੍ਰੀ ਅਕਾਲ